ਹੈਲੋ ਵੈਲਕਮ ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ? ਸਾਡਾ ਅੱਜ ਦਾ ਵਲੌਗ ਤੁਹਾਡੇ ਨਾਲ ਜੀ। ਤਾਂ ਫਿਰ ਅੱਜ ਮੈਂ ਹੁਣ ਸਿਰ ਬਹਾ ਰਹੀ ਹਾਂ। ਫਿਰ ਉਹ ਤੋਂ ਬਾਅਦ ਹੁਣ ਮੰਮਾ ਨਾਲ ਸੈਂਡਵਿਚ ਅਤੇ ਉਹ ਫਰਾਈਜ਼ ਬਣਾਉਂਗੀ। ਫਿਰ ਉਸ ਤੋਂ ਬਾਅਦ ਦਾਦੂ ਨੇ ਚਾਕਲੇਟ ਦਿੱਤੀ ਸੀ ਕੱਲ੍ਹ ਰਾਤ, ਉਹ ਖਾਊਂਗੀ। ਦਾਦੀ ਇਬਾਦਤ ਨੂੰ ਲਈ ਬੈਠੀ ਹੈ। ਮੈਨੂੰ ਨੀਂਦ ਆ ਰਹੀ ਹੈ। ਮੰਮਾ ਨੇ 15 ਮਿੰਟ ਪਹਿਲਾਂ ਉਠਾਤਾ ਅੱਜ ਮੈਨੂੰ। 15 ਮਿੰਟ ਨਾਲ ਕੀ ਹੋ ਗਿਆ? 15 ਮਿੰਟ ਬਹਾਲੇ ਹੁੰਦੇ ਨੇ। ਮੈਨੂੰ ਵਾਲੀ ਨੀਂਦ ਆ ਰਹੀ ਹੈ, ਚੜ ਰਹੀ ਹੈ ਵਾਲੀ। ਵੈਨ ਚ ਸੌਂ ਜਾਂਦੀ ਵੈਨ ਚ ਇੰਨਾ ਸ਼ੋਰ ਹੁੰਦਾ, ਉੱਥੇ ਕੀ ਮੈਂ ਸੌਂਗੀ? ਮੇਰੇ ਬੈਗ ਪੈਕ ਕਰ ਲਿਆ ਸੀ ਮੈंने ਕੱਲ ਰਾਤ। बस फिर जब सैंडविच ते फ्राइज बनाएंगे उधर कंटिन्यू कराएंगे। बाय बाय। गाइस थोड़ा जिहा ਉੱਚੀ ਬੋਲੋ ਜੀ। गाइस એનર્ਜੀ ਕਿੱਧਰ ਗਈ ਤੁਹਾਡੀ? चलो स्टार्टिंग करते हैं। थोड़ी एनर्जी नाल बोलेंगे। गाइस हुन मैं मम्मा नाल सैंडविच ते फ्राइज बनाउण वाली हां। ਅੱਜ ਇਹ ਲੈ ਕੇ ਜਾਊਗੀ ਸਕੂਲ ਨੂੰ ਸੈਂਡਵਿਚ, ਕਿਉਂਕਿ ਅੱਜ ਤੁਹਾਡਾ ਕਿਹੜਾ ਲੰਚ ਹੈ? ਕਾਨਫਰੰਸ ਲੰਚ ਕੀ ਹੁੰਦਾ ਓਏ? ਆ ਤਾਂ ਮੈਨੂੰ ਪਤਾ। ਜਾਪਰੇ ਮੀਨਸ ਸਾਰਿਆਂ ਨੇ ਸ਼ੇਅਰ ਕਰਕੇ ਖਾਣਾ ਹੋਊਗਾ ਇੱਕ ਹਨਾ। ਚਲੋ ਜੀ ਹੁਣ ਬਣਾਉਣੇ ਆਪਾਂ। ਮੰਮਾ ਮੈਂ ਤਾਂ ਪੁੱਛਦੇ ਸੀਗੇ ਵੀ ਆ ਜਾ, ਮੈਨੂੰ ਦੱਸ ਦੇ ਕਿਵੇਂ ਸੈਂਡਵਿਚ ਬਣਾਉਣੇ। ਪਹਿਲਾਂ ਬਣਾਉਣਾ ਹੁੰਦਾ ਸੀਗੇ, ਫਿਰ ਵੀ ਨਹੀਂ ਪਤਾ ਭੁੱਲ ਗਏ। ਮੈਨੂੰ ਸਾਰਾ ਮੈਨੂੰ ਆਇਆ ਵੀ ਤੂੰ ਸਿੱਖੇ, ਤੂੰ ਆਪ ਬਣਾਵੇਂ। ਚੱਲ ਬਣਾ ਫਿਰ ਦੇਖਦੀ ਹਾਂ ਕਿਵੇਂ ਬਣਾਉਣੀ ਹੈ। ਗਾਈਸ ਹੁਣ ਤੁਹਾਨੂੰ ਦੇਖੋ ਪਤਾ ਹੀ ਆ ਵੀ ਇਹ ਸੈਂਡਵਿਚ ਤੇ ਰਹਿਣ ਵਾਸਤੇ ਪਲੇਟ ਆ ਹੈਗਾ, ਉਹਦਾ ਬੈਟਰ ਆ ਹੈਗਾ, ਸੈਂਡਵਿਚ ਮੇਕਰ। ਬਣਾਉਂਗਾ ਸੈਂਡਵਿਚ, ਫਿਰ ਉਸ ਬਾਅਦ ਫਰਾਈਜ਼ ਬਣਾਉਂਗੇ। ਹਾਂ ਮੰਮਾ ਮੈਂ ਤੁਹਾਨੂੰ ਇਹੀ ਕਹਿ ਰਿਹਾ ਸੀਗਾ ਹਨਾ ਵੀ ਇਹ ਦੋ ਬ੍ਰੈਡ 4 ਬ੍ਰੈਡ ਲੈਣ ਤੇ ਨਾਮਾ ਹੈ ਦੋ ਬ੍ਰੈਡ ਲੈ ਲਓ ਹਨਾ, ਉਹਨੂੰ ਬਣਾ ਕੇ ਹਨਾ ਟ੍ਰਾਇੰਗਲ ਸ਼ੇਪ ਚ ਕੱਟ ਕਰ ਦੋ। ਆਈ ਨੋ These are 4 triangles. 4. Okay. Guys, ਹੁਣ ਮੰਮਾ ਨੇ ਇੱਥੇ ਰੱਖਤਾ। ਸਟਾਰਟ ਹੁਣ ਜਦੋਂ ਇੱਥੇ ਗ੍ਰੀਨ ਲਾਈਟ ਆਊਗੀ ਤਾਂ ਆਪਾਂ ਇਹਨੂੰ ਬੰਦ ਕਰ ਦੇਣਾ ਹੈ। ਇਟ ਮੀਨਸ ਆਪਣੇ ਸੈਂਡਵਿਚ ਰੈਡੀ ਨੇ। ਸਟਾਰਟ ਤਾਂ ਕਰ ਦੋ। ਆ ਕੀ ਤੈਨੂੰ ਸਟਾਰਟ ਨਹੀਂ ਲੱਗਦਾ? ਜੇ 15 ਮਿੰਟ ਪਹਿਲਾਂ ਉੱਠ ਗਈ ਸੀ ਤਾਂ ਫਿਰ ਮੈਂ ਹੁਣ ਪਹਿਲਾਂ ਪਾਪਾ ਨਾਲ ਗੁਰਦੁਆਰੇ ਉਹਨੇ ਕੀਵੀ ਵਗੈਰਾ ਤਾਂ ਖਾ ਕੇ ਤੋੜ ਕੇ ਸਾਰੇ। ਓਏ ਕੀਵੀ ਕਿਹੜੇ? ਆ ਜਿਹੜੇ ਲੱਗੇ ਪਏ ਸੀ। ਡਰੈਗਨ ਸੀਗੇ। ਹਾਂ ਡਰੈਗਨ ਕੀਵੀ ਕਿੱਥੋਂ ਆ ਗਏ? ਹਾਂ ਓਏ ਉਹ ਤਾਂ ਦਾਦੂ ਖਾ ਗਿਆ ਸੀਗਾ। ਆ ਦੇਖੋ ਕਿੰਨੇ ਸਾਰੇ ਸਵਾਦ ਬਹੁਤ ਸੀ। ਚੱਲੀ ਗੁਰਦੁਆਰੇ ਹੁਣ ਆਪਾਂ। ਚੱਲੋ। ਆ ਛੋਟੇ ਨੂੰ ਦੇਖੋ ਜੀ, ਛੋਟੂ ਕੀ ਕਰਦਾ? ਜਾਣਾ ਉਹ ਗੁਰਦੁਆਰੇ? ਗੁਰਦੁਆਰੇ ਸਾਹਿਬ ਉਧਰ ਦੇਖੋ। ਹਾਂ ਇੱਧਰ ਦੇਖ। ਆ ਦੇਖੋ ਪਾਪਾ ਰੋਣੇ ਲੱਗ ਗਿਆ ਕਿੱਦਾਂ ਰੋਣ ਲੱਗਿਆ ਓਏ। ਹਾਂ ਨੀਂਦ ਆਉਂਦੀ ਆ। ਸੈਟਿੰਗ ਕਰਕੇ ਮੈਂ ਬੰਦਾ ਰਮਾਲ ਤੇਰੀ। ਚੱਲਦੇ। ਹੋ ਗਿਆ ਤਿਆਰ? ਇੱਕ ਰੁਪਏ। ਅੱਛਾ ਇੱਕ ਦੋ। ਅੱਜ ਹੁਣ ਮਿਸਤਰੀ ਵੀ ਕੰਮ ਕਰੂਗਾ ਨਾ। ਮਿਸਤਰੀ ਨੇ ਪਾਉਣਾ ਹੀ ਫਰਸ਼ ਗਾਵਾਂ ਥੱਲੇ। ਹਾਂ ਹਾਂ ਤੇ ਜਦ ਨੂੰ ਤੂੰ ਸਕੂਲੋਂ ਆਵੇਂਗਾ, ਜਦ ਨੂੰ ਆਈ ਥਿੰਕ ਅੱਧਾ ਕੁ ਕੰਮ ਹੋ ਜਾਊਗਾ। ਮਾਰਨਿੰਗ ਹਾਂਜੀ। ਆ ਵੀ ਬਣਾ ਲੈ ਨਾਲ ਤੁਸੀਂ ਸੈਂਡਵਿਚ ਬਣਾ ਰਹੇ ਸੀ? ਨਹੀਂ ਉਹ ਕਹਿੰਦੀ ਮੈਂ ਫਰਾਈਜ਼ ਵੀ ਲੈ ਕੇ ਜਾਣੇ ਨੇ। ਅੱਛਾ ਇੱਕ ਫਰੂਟ ਰਹਿ ਗਿਆ, ਫਟਾਫਟ ਕਰੋ ਮੇਰੀ ਵੈਨ ਆਉਣ ਵਾਲੀ ਆ। ਮੇਰੇ ਹੌਰਨ ਵੀ ਲੇਟ ਹੋ ਗਿਆ ਤੂੰ ਤਾਂ ਅੱਜ। ਟੇਸਟ ਕਰਨਾ ਜ਼ਰੂਰੀ ਹੈ। ਚੋਰ ਫੜਾ ਕੇ ਬੰਦਾ ਚੋਰ। ਚੈੱਕ ਕਰਦੀ ਆ। ਚੱਲ ਬੱਬੂ ਹੋਰ ਕੀ ਰਹਿ ਗਿਆ ਤੇਰਾ? ਹੈ ਇਹ ਜੋ ਸੈਂਡਵਿਚ ਨੇ, ਇਹ ਜੋ ਸੌਸ ਹੈ, ਉਹ ਤੇ ਫਰਾਈਜ਼ ਦਾ ਫਰੂਟ ਲੱਗ ਗਿਆ। ਓਕੇ ਛੇਤੀ ਦੀ ਘਰ ਪਾ ਲੱਭਦਾ। ਇਹ ਬਾਅਦ ਦਾ ਸਾਰਾ ਖਲਾਰਾ ਪਾਇਆ ਪਿਆ। ਤੁਸੀਂ ਟੇਸਟ ਕਰ ਲਓ। ਮੈਂ ਨਹੀਂ ਕਰਨਾ, ਤੂੰ ਆਪਦਾ ਕਰ ਲਾ। ਲੋ ਜੀ ਕਿੰਨੇ ਦਿਨਾਂ ਦਾ ਮਿਸਤਰੀ ਲੱਗਿਆ ਹੋਇਆ? 2 ਤਰੀਕ ਦਾ।
ਅੱਜ ਹੋ ਗਈ 21। ਇੰਨੇ ਦਿਨ ਲਾਤੇ, ਇੰਨੇ ਦਿਨਾਂ 'ਚ ਬਸ ਆਹ ਕੰਮ ਕੀਤਾ। ਆਹ ਫਰਸ਼ ਲਾਇਆ, ਇੱਕ ਛੋਟੀ ਜਿਹੀ ਖੁਰਲੀ ਕੀਤੀ ਹੈ ਛੋਟੇ ਛੋਟੇ ਬੱਚਿਆਂ ਲਈ ਪਾਣੀ ਪੂਣੀ ਪੀਣ ਲਈ, ਤੇ ਇੱਕ ਆਹ ਵਾਲੀ ਖੁਰਲੀ ਕੀਤੀ ਹੈ। ਆਹ ਸਾਰਾ ਇੱਥੇ ਫਰਸ਼ ਲਾਤਾ, ਬਹੁਤ ਗੰਦ ਪਿਆ ਸੀਗਾ ਡੰਗਰਾਂ ਦੇ ਨੀਚੇ। ਹੁਣ ਚਲੋ ਥੋੜ੍ਹਾ ਜਿਹਾ ਸਾਫ਼ ਸੁਥਰਾ ਹੋ ਗਿਆ। ਤੇ ਇੱਕ ਬਸ ਆਹ ਖੁਰਲੀ ਕੀਤੀ ਹੈ, ਤੇ ਇੱਕ ਉਹ ਅੰਦਰ ਵਾਲੀ ਵੀ ਕੀਤੀ ਸੀ, ਉਹ ਫਰਸ਼ ਲਾਇਆ ਸੀ। ਇੰਨਾ ਕੰਮ ਸੀਗਾ। ਇਹ 2 ਤਰੀਕ ਦਾ ਚੱਲ ਰਿਹਾ ਮਿਸਤਰੀ, ਇੰਨਾ ਟਾਈਮ ਲਗਾਤਾ। ਹਜੇ ਆਹ ਵਾਲਾ ਰਹਿ ਗਿਆ। ਇਹ ਹੁਣ ਜਦੋਂ ਆਹ ਵਾਲਾ ਸੁੱਕ ਜੂਗਾ ਫਿਰ ਇਹ ਵਾਲੀਆਂ ਬੈੜੀਆਂ ਇੱਧਰ ਆ ਜਾਣਗੀਆਂ, ਫਿਰ ਇਹ ਵਾਲਾ ਵੀ ਲੱਗ ਜੂਗਾ। ਇਹ ਹੁਣ ਕਾਫੀ ਡੂੰਘਾ ਹੋ ਗਿਆ ਨੀਵਾਂ। ਬਾਕੀ ਬੱਚੀਆਂ ਉੱਧਰ ਕਰਦੀਆਂ ਫਿਰਦੀਆਂ ਨੇ ਇੰਜੋਏ, ਇਹ ਖੁੱਲੀਆਂ ਫਿਰਦੀਆਂ ਨੇ। ਹੁਣ ਇਹ ਸਾਰੀਆਂ ਹੁਣ ਇੱਥੇ ਆ ਜਾਣਗੀਆਂ ਆਹ ਵਾਲੀ ਖੁਰਲੀ ਤੇ। ਗਾਇਸ ਤਾਂ ਅੱਜ ਮੇਰਾ ਸੀਗਾ ਕਮਿਊਨਿਟੀ ਲੰਚ। ਉਹ 'ਚ ਆਇਆ ਸੀਗਾ ਵੀ ਅਸੀਂ ਗਰਾਊਂਡ 'ਚ ਬੈਠੇ ਸੀ ਪਲੇ ਏਰੀਆ 'ਚ। ਉੱਥੇ ਫਿਰ ਸਾਰਿਆਂ ਨੇ ਸ਼ੇਅਰ ਕਰਦਾ, ਕਿਸੇ ਨੇ ਪਾਓ ਭਾਜੀ ਲਿਆਈ, ਕਿਸੇ ਨੇ ਫਰੈਂਚ ਫਰਾਈਜ਼ ਲਿਆਏ, ਕਿਸੇ ਨੇ ਸੈਂਡਵਿਚ ਲਿਆਏ, ਕਿਸੇ ਨੇ ਆਲੂ ਟਿੱਕੀ ਲਿਆਈ, ਐਵੇਂ ਬਾਲਾ ਕੁਛ ਲਿਆਏ ਸੀਗੇ। ਅਤੇ ਕਿਸੇ ਨੇ ਖੀਰ ਲਿਆਈ ਸੀ, ਐਵੇਂ ਬਾਲਾ ਕੁਛ ਲਿਆਏ ਸੀਗੇ। ਅੱਜ ਕਮਿਊਨਿਟੀ ਲੰਚ ਤਾਂ ਵਧੀਆ ਰਿਹਾ, ਬਟ ਕੱਲ੍ਹ ਨੂੰ ਮੇਰੀ ਟ੍ਰਿਪ ਹੈ। ਫਿਰ ਕੱਲ੍ਹ ਮੈਨੇ ਹੁਣ ਟ੍ਰਿਪ ਦੀ ਤਿਆਰੀ ਕਰ ਰਹੀ ਹਾਂ। ਮੈਂ ਹੁਣ ਬੈਠ ਕੇ ਬਾਅਦ 'ਚ ਹੋਮਵਰਕ ਵੀ ਕਰੂੰਗਾ। ਹੁਣ ਦੇਖੋ ਮੈਂ ਕਿਹੜਾ ਬੈਗ ਲੈ ਕੇ ਜਾ ਰਹੀ ਹਾਂ। ਇਹ ਵਾਲਾ ਬੈਗ ਲੈ ਕੇ ਜਾਣੀ ਹਾਂ ਜਿਹੜਾ ਮੈਨੂੰ ਦੀਦੀ ਨੇ ਗਿਫਟ ਕਰਿਆ ਸੀਗਾ। ਮੀਨਸ ਜਦ ਦੀਦੀ ਸਾਈਪ੍ਰਸ ਤੋਂ ਉਹਨੇ ਦਿੱਤਾ ਸੀਗਾ ਦੀਦੀ ਨੇ ਇਹ ਬੈਗ। ਹੁਣ ਫਿਰ ਇਹ ਤੋਂ ਬਾਅਦ ਮੈਨੇ ਦੁਕਾਨ 'ਤੇ ਜਾਣਾ ਦਾਦੂ ਨਾਲ, ਨਹੀਂ ਪਾਪਾ ਨਾਲ ਵਗ ਜਾਂਦਾ ਮੈਂ। ਆਪਦਾ ਸਮਾਨ ਤਾਂ ਹੁਣ ਮੈਂ ਸਮਾਨ ਲੈ ਕੇ ਆ ਚੁੱਕੀ ਹਾਂ। ਹੁਣ ਤੁਹਾਨੂੰ ਦਿਖਾਉਂਦੀ ਹਾਂ ਵੀ ਮੈंने ਕੀ ਸਮਾਨ ਲਿਆ, ਫਿਰ ਪੈਕਿੰਗ ਕਰਦੀ ਹਾਂ। ਫਿਰ ਹੁਣ ਮੈंने ਪੜ੍ਹਾਈ ਕਰਨੀ ਆ। ਮੈंने ਪੜ੍ਹਾਈ ਨਹੀਂ ਕਰੀ ਤਾਂ ਹੁਣ ਫਿਰ ਮੈਂ ਪੜ੍ਹਾਈ ਕਰੂੰਗੀ। ਉਹਦੇ ਬਾਅਦ ਫੋਨ ਦੇਖੂੰਗੀ, ਛੱਡਾ ਕੇ ਫੋਨ ਦੇਖੂੰਗੀ। ਇਬਾਦਤ ਨੂੰ ਵੀ ਉੱਧਰ ਲੈ ਕੇ ਜਾਊਂਗੀ, ਫਿਰ ਇੱਧਰ ਆਊਂਗੀ, ਫਿਰ 9 ਵਜੇ ਸੋ ਜੂੰਗੀ। ਫਿਰ 5 ਵਜੇ ਉੱਠਣਾ ਪਊਗਾ ਮੈਨੂੰ, ਫਿਰ 5:30 ਇੱਥੋਂ ਤੁਰਨਾ, ਫਿਰ 6 ਵਜੇ ਸਕੂਲ ਪਹੁੰਚਣਾ, ਅਤੇ 6:15 'ਤੇ ਉਹ ਬੱਸ ਤੁਰੂਗੀ। ਪ੍ਰਾਈਵੇਟ ਬੱਸ ਆਉਂਦੀ ਆ ਟੂਰ ਵਾਲੀ ਸਾਡੇ ਸਕੂਲ 'ਚ ਜਦੋਂ ਟਰਿਪ ਹੁੰਦੀ ਆ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਕੀ ਸਮਾਨ ਲੈ ਜਾਣਾ। ਇਹ ਕਿੰਨੇ ਨੇ, 5 ਦੀਆਂ ਨੇ। 1 2 3 4 5। ਇਹ 5 ਨੇ। 1 2 3 4 5। ਹੁਣ 5 + 5 10 ਚੌਕਲੇਟਸ ਨੇ ਮੇਰੇ ਕੋਲ। ਇੱਕ ਲੇਜ਼ ਦਾ ਪੈਕੇਟ, 3 ਚੌਕਲੇਟਸ ਮੈਂ ਆਪਦੇ ਫਰੈਂਡਸ ਨਾਲ ਸ਼ੇਅਰ ਕਰੂੰਗੀ, ਅਤੇ ਇਹ 3 ਬਿਸਕਿਟਸ। ਬਟ ਮੇਰੀ ਫਰੈਂਡਸ ਕੋਲ ਨੇ, ਬਟ ਮੈਂ ਇੰਨਾ ਕੁਛ ਲੈ ਨਹੀਂ ਸਕਦੀ ਸੀਗੀ, ਤਾਂ ਫਿਰ ਅਸੀਂ ਹੈ ਨਾ ਥੋੜ੍ਹਾ ਕੁ ਸ਼ੇਅਰ ਕਰਾਂਗੇ ਅਸੀਂ ਫੂਡ। ਤਾਂ ਫਿਰ ਵਿੱਚ ਉਹ ਵੀ ਨਹੀਂ ਆਉਣਗੇ, ਉਹ ਵੀ ਥੋੜ੍ਹਾ ਕੁ ਸ਼ੇਅਰ ਕਰ ਲੂੰਗੀ ਮੈਂ। ਬਾਕੀ ਫਿਰ ਹੁਣ ਇਹਨਾਂ ਨੂੰ ਮੈਂ ਬੈਗ 'ਚ ਪਾਉਂਦੀ ਹਾਂ ਹੁਣ ਸਟੈਂਡ ਲਾ ਕੇ। ਹੁਣ ਇਹ ਤਾਂ ਇੱਕ ਤਾਂ ਮੰਮਾ ਦੇ ਲੇਜ਼ ਨੇ, ਇਹ ਫੇਵਰੇਟ, ਜਿਹੜੇ ਮੰਮਾ ਖਾਣਾ ਲੈਣ ਤਾਂ ਮੈਂ ਮੰਮਾ ਤੋਂ ਛੁਪਾ ਕੇ ਰੱਖੂੰਗੀ ਇਹ। ਅਤੇ ਇਹ ਨੇ 3 ਡੈਰੀ ਮਿਲਕਸ, ਅਤੇ ਹੈਗੇ ਨੇ ਇਹ 3 ਬਿਸਕਿਟਸ। ਇਹ ਹੈਗੇ ਨੇ ਕੀ ਕਹਿੰਦੇ ਇਹਨੂੰ, ਕੈਂਡੀਜ਼, 10 ਕੈਂਡੀਜ਼। ਤਾਂ ਫਿਰ ਹੁਣ ਗਾਈਜ਼ ਹੁਣ ਮੈਂ ਇਹਨੂੰ ਪੈਕ ਕਰਦੀ ਹਾਂ ਉੱਥੇ ਲਾ ਕੇ ਸਟੈਂਡ, ਫਿਰ ਤੁਹਾਨੂੰ ਦੇਖਦੀ ਹਾਂ। ਬਾਏ। ਇਸ ਦਾ ਹੁਣ ਮੈਂ ਪਾਉਣ ਲੱਗੀ ਹਾਂ ਆਪਣਾ ਸਮਾਨ। ਇਹ ਰੁਕ ਜਾਓ, ਬੈਗ ਇਨਸਰਟ ਆਇਆ ਸੀ ਮੈਨੂੰ, ਇਹ ਬੰਦ ਕਰਤਾ ਇਹਨੂੰ ਮੈਂ। ਇਹਦੇ ਇੱਥੇ ਵੀ ਥੋੜ੍ਹੀ ਜਿੱਪ ਹੈ, ਅਤੇ ਕਿਊਟ ਜਿਹੇ ਬੈਗ 'ਚ ਇੱਥੇ ਟਾਈਨੀ ਜਿਹੀ ਜਿੱਪ ਆ, ਤੁਹਾਨੂੰ ਦੱਸਿਆ ਸੀ। ਹੁਣ ਮੈਂ ਆਪਦਾ ਸਮਾਨ ਪਾਉਣ ਲੱਗੀ ਹਾਂ। ਫਸਟ ਆਫ ਆਲ this ਓਕੇ, ਇਹੀ ਚੀਜ਼ ਵਾਲਾ ਬਿਸਕਿਟਸ 1 2 3 and 3 dairy milk chocolates.
Yeah, chocolates most important thing. Chocolates. Most important thing. ਇੱਥੇ ਇਬਾਦਤ ਵੀ ਆ ਗਈ 1 2 3 4 no ਅਜੇ ਉਹ ਕਰ ਰਿਹਾ ਮੈਂ कोई बात नहीं चलो हुन मम्मा मैं है कैंडी रेट ही पावा इत्थे पादा ਜਿਹੜੇ ਚ ਮਰਜ਼ੀ ਪਾ ਲੈ पादा ਇਬਾਦਤ ਤੂੰ ਵੀ ਜਾਣਾ ਟ੍ਰਿਪ ਤੇ ਤੂੰ ਵੀ ਜਾਣਾ ਬੈਗ ਚ ਪੈ ਜਾਂਦੀ ਸੀ ਨਾਲ ਇਹਨੂੰ ਬੈਗ ਚ ਪੈਕ ਕਰ ਦਿੰਦੇ ਆ ਹੈਲੋ ਕਰ ਦੋ ਤੁਸੀਂ ਹੈਲੋ ਕਰ ਦੋ ਉਧਰ ਗਾਇਸ ਨੂੰ ਹੈਲੋ ਬੋਲ ਦੋ ਹੈਲੋ ਗਾਇਸ ਹਾਊ ਆਰ ਯੂ ਗਾਇਸ ਤੂੰ ਬੋਲਿਆ ਕਰੇਗਾ फिर मेरे मांगो जब मैं बीमार होया करूंगी ਚੱਲ ਹੁਣ ਕਿਉਂ ਬੋਰ ਕਰਨ ਲੱਗੀ ਪਈ ਆ रुक जाओ मैं है अपना सेटिंग्स कर रहे हैं बस होगी मैं तो मैंने लगता है जिप्पनी मन होनी है दी हो जाएगी ओके कर दो बाय बाय कर दो बाय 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 चैनल को सब्सक्राइब करो चैनल को सब्सक्राइब करो वीडियो को लाइक करो ਤੇ ਸੋਹਣੇ ਦੇ ਕਮੈਂਟ ਕਰਕੇ ਦੱਸੋ ਵੀ ਇਬਾਦਤ ਤੁਹਾਨੂੰ ਕਿਵੇਂ ਦੀ ਲੱਗੀ ਭੋਲੂ ਕਾਕਾ ਕਿਵੇਂ ਦਾ ਲੱਗਿਆ ਬਾਏ ਬਾਏ ਕਰ ਦੋ ਬਾਏ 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 ਪਬਰੀ ਤੋਂ ਐਂਡ ਕਰ ਪਹਿਲਾਂ चलो हुन मैं एंड करने लग गया मैं भी तो लग गया चलो ठीक है वो तो मैं कहता कोई गल नहीं बाय बाय कर दो बाय बाय हाँ याद आ गया चैनल ਨੂੰ ਸਬਸਕ੍ਰਾਈਬ ਕਰਿਓ ਲਾਈਕ ਕਰਿਓ ਸ਼ੇਅਰ ਕਰਿਓ ਤੇ ਸੋਹਣੇ ਕਮੈਂਟ ਕਰਿਓ ਤੇ ਮੈਂ ਇੱਕ ਹਨਾ ਕਮੈਂਟ ਦੇਣਾ ਚਾਹੁੰਦੀ ਹਾਂ ਸਪੈਸ਼ਲ ਥੈਂਕਸ ਹਾਂ ਮੈਂ ਸਪੈਸ਼ਲ ਥੈਂਕਸ ਦੇਣਾ ਚਾਹੁੰਦੀ ਹਾਂ ਇੱਕ ਮੈਂਬਰ ਨੂੰ ਜਿਨ੍ਹਾਂ ਨੇ ਮੇਰੀ ਪ੍ਰੇਜ਼ ਵਾਲੀ ਕਰੀ ਮਿਸ ਬੈਲਾ ਦੇ ਨਾਮ ਤੇ ਆਹੋ ਉਹਨਾਂ ਦਾ ਚੈਨਲ ਤੇ ਦਾਦੀ ਮਾਂ ਦੇ ਕਜ਼ਨ ਨੇ ਹਾਂ ਮੇਰੇ ਦਾਦੀ ਮਾਂ ਦੇ ਕਜ਼ਨ ਨੇ ਤਾਂ ਥੈਂਕ ਯੂ ਤੇਰੇ ਦਾਦੀ ਮਾਂ ਹੀ ਲੱਗੇ ਹੋ ਦਾਦੀ ਮਾਂ ਥੈਂਕ ਯੂ ਦਾਦੀ ਮਾਂ